हाँ जी, स्वागत है जी आप सब दा पंजाबी मीच चैनल दे उत्ते लै के हाजिर हाँ जी। अज्जे नवीं ताज़ी अपडेट शुरू करते हैं जी। 30 अक्तूबर दी कुछ खास खबरां, वीडियो नूं एंड तक पूरी जरूर सुनियो तां कि तुहानूं अज्ज दी सारी नवीं इनफॉर्मेशन पता लग जाए। तो जिहड़े चैनल ते वीर पहली बार आउंदे उहनां चैनल दा स्वागत है जी। तुसीं चैनल सबसक्राइब जरूर कर लिया करो ते नाल बैल आइकन जरूर दब लिया करो। चलते हैं जी अज्ज दीआं नवीं अपडेट्स दे वल। कल तुहानूं दस्सिया सीगा जी वैदर दा अलर्ट जारी सीगा कई स्टेट्स दे विच, ते अज्ज लगातार बारिश हो रही है जिस दे चलदे आ जिहड़े पहाड़ी इलाके हुंदे आ इन्हां विच अक्सर कोई ना कोई हादसा वापर जांदा। अज जिहड़ा सड़क लगदी है जी 586 नंबर 47 जिनोवा दे विच, इस सड़क दे नाल एक काफ़ी वड्डी पहाड़ी सी ते पहाड़ी इलाके चों सड़क लंघ रही सी ते काफ़ी वड्डी पहाड़ जिहड़ी सी खिसक गई है ते उह खिसकण दे नाल इक घर थल्ले आ गया। इस दे घर दा इक पोर्शन कह सकदे आ ते इक गड्डी सी थल्लों जिहड़ी जा रही वो इस चट्टान की लपेट के आ गई है, तो जिस दे चलदे वड्डा हादसा वापरिया ते जिहड़ी सड़क है इस दे चलदे पूरी की पूरी ब्लॉक हो गई है। जेकर ये चट्टान थोड़ी जी होर पासे नूं हो जाती तो जिहड़ी पूरी बिल्डिंग अगे बनी हुई सी बिल्डिंग की बिल्डिंग थले आ जानी सी, पर उहदा बचाव हो गया, एक हिस्सा ही उहदा इस चट्टान दे विच आया। तो इस तों इलावा लगातार कई दिनों तक हुण मौसम खराब रहण वाला आ जिस दे चलदे अलर्ट जारी है, खासकर जिहड़े पहाड़ी इलाके आ उहनां दे विच इस टाइम मीह के कारण मिट्टी कमजोर हो जाती जिस दे चलदे लैंडस्लाइड्स होने का खतरा बनिया हुआ है कई इलाकों के। सो तुसी जेकर कितने जा रहे हो टूरिस्ट वास्ते या किसी होर इलाके तो ध्यान दे नाल अलर्ट होके। इस तो बाद चलते हैं जी अगली खबर के वल। अगली खबर आ रही हैगी है जर्मनी की एक लड़की जिहदा तकरीबन 22 साल की उम्र से जी, इसका नाम हैगा शनी लुक, तो ये इजराइल का इहदा ओरिजन है तो जर्मनी में रह रही सी, तो जिस टाइम यही उत्थे इजराइल गए आ तो जिस 7 तरीक में जिस दिन हमला होया हमास का उस टाइम इन्होंने किडनैप कर लिया गया सीगा उन्होंने वालों, तो किडनैप करके इन्हों के नाल काफ़ी माड़ा बिहेव उत्थे होया आ। तो इस तो बाद अज इन्हां दी खबर आई है जी भी इन्हां दी जान चली गई है, इन्हों मार दिता गया। इस तो बाद जी अगली खबर आ रही हैगी अपनी इंस्टाग्राम ते फेसबुक नूं लैके। इंस्टाग्राम ते फेसबुक इस वक्त जिहड़े दो प्लेटफॉर्म है दुनिया में काफ़ी वड्डे लैवल दे उत्ते इस्तेमाल हुंदे आ, ते हुण लोग इहनां उत्ते काफ़ी हद तक डिपेंडेंट भी हो चुके आ। ते हुण जदों लोग डिपेंड हो जांदे आ उस टाइम कंपनीज़ फायदा लेनिया शुरू करदे आ, पहलां तां नशा लाउंदे उस तो बाद फिर उहदा फायदा लिया जांदा, ते हुण इहदा फायदा इंस्टाग्राम वल्लों भी लिया जाणा आ लोकां दा। इह हुण पेमेंट ते हुण लग्गा आ जी नवंबर महीने तों, फिलहाल हले नवंबर महीने में पक्का नहीं हैगा भी इस नूं पैसे स्टार्ट कर दिते जाण, पर इन्हां दे प्लैन जिहड़े है वह हुणे स्टार्ट हो चुके आ। हुण जेकर तुसीं बिना मशहूरियां तो इस नूं इन्हां दे प्लेटफॉर्म नूं यूज़ करना आ जी, तो हुण फिर तुहानूं पैसे तो खरीदने पैने प्लेटफॉर्म हर महीने इन्हां दी अबोनमेंट तो लैनी पैनी आ। तो जिहड़े लोग यूरोपियन यूनियन दे विच इस नूं यूज़ करनगे इन्हां दे प्लेटफॉर्म नूं उन्हां दे वास्ते इह पैसे पेमेंट उन्हां नूं करनी पैनी आ, पर तुसीं जरूरी नहीं भी पेमेंट करनी, तुसीं इन्हां दे फ्री फीचर भी यूज़ कर सकते आ जिन्हां विच तुसीं बिना कोई पेमेंट कीते तो अपनी फेसबुक या इंस्टाग्राम चला सकते हैं। जेकर तुसीं बिना एड्स तो चलाउणे आ, ऐड का मतलब कि फिर जदों ये पेमेंट हो जाती है उस टाइम फिर एड्स ज़्यादा आने लग पैंदियां, फिर तुसीं अपनी कोई स्टोरी लगाउणी आ तुहानूं पहलां एड्स शो करनी पै सकती है, जां किसे भी तरीके नाल कंपनी का जिहड़ा मेन मकसद यही है भी असीं वध तों वध लोकां दे कोलों पैसा कढाया जावे। तो हुण इन्हां दी जिहड़ी अबोनमेंट तो जेकर तुसीं फोन दे उत्ते लवोंगे तो तुहानूं 10 यूरो देने पैणे महीने दे, जेकर तुसीं कंप्यूटर उत्ते चलाउणे आ तो तुहानूं 13 यूरो देने पैणे आ महीने दे। तो उस तो बाद 1 मार्च 2024 तो यानी कि अगले साल तो जिन्हां लोकां दे 2 अकाउंट है उन्हां नूं होर ज़्यादा कोस्ट पेमेंट करनी पैनी आ, हर एक जिन्ना एक अकाउंट के उत्ते 10 यूरो लगनगे, नाल जेकर तुहाडे कोई होर अकाउंट चलता आ तो तुहानूं 6 यूरो उस दे वक्खरे देने पैणे आ जेकर तुसीं फोन दे उत्ते इस्तेमाल करना। सो होने वाले समय दे विच जी ये भी तुहानूं हुण पेमेंट ते देखण नूं मिल जाणगे, ते जेकर फ्री सर्विस यूज़ हुंदी होई, क्योंकि वो फ्री सर्विस का मतलब ये अजे भी तुहानूं काफ़ी ज़्यादा विच कम लेट होना, तुहानूं प्रॉब्लम शो होनी आ, तुहानूं काफ़ी ज़्यादा एड्स दिखाणगे जिस दे चलदे जिहड़े यूज़र आ वो इधर नूं जाणगे भी असीं पेमेंट दे के अपना अकाउंट ले लईए। इस तों अगे चलदे आ जी अगली खबर दे वल। अज एक होर अपडेट आ रही हैगी इज़राइल तों। इज़राइल दे विच जिहड़े उत्थे दे प्रेजिडेंट आ उन्हां दा कहना है अज भी इह तां नवां फेस लड़ाई दा स्टार्ट हो चुका आ, ते इह जिहड़ा नवां फेस आ इह असीं हुण जमीन दे उत्ते लड़ाई लड़ांगे ते जमीन दे उत्ते इन लोकां दा खात्मा कीता जाणा आ जिहड़े लोक जिन्हां ने साडे उत्ते अटैक कीता। ते नाल दी नाल हमास वल्लों इक वीडियो अज शो कीती गई ऑनलाइन जिहदे विच इज़राइल दे 3 औरतां जिन्हां नूं किडनैप कर लिया गया उन्हां वल्लों, ते उन्हां नूं उत्थे बिठा के उन्हां दे कोलों कुछ बुलाया जा रहा आ।
ਅਤੇ ਇਜ਼ਰਾਈਲ ਨੂੰ ਧਮਕਾਇਆ ਜਾ ਰਿਹਾ ਵੀ ਜੇਕਰ ਤੁਸੀਂ ਇੱਦਾਂ ਕੀਤਾ ਤਾਂ ਅਸੀਂ ਤੁਹਾਡੇ ਲੋਕਾਂ ਨੂੰ ਮਾਰ ਦੇਣਾ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਮੌਸਮ ਨੂੰ ਲੈ ਕੇ ਆ ਰਹੀ ਹੈ। ਅੱਜ ਮੌਸਮ ਕਾਫੀ ਜ਼ਿਆਦਾ ਖਰਾਬ ਰਿਹਾ, ਤੁਹਾਨੂੰ ਪਹਿਲਾਂ ਖਬਰ ਦੱਸ ਕੇ ਹਟੇ ਹਾਂ, ਅਤੇ ਇਹ ਖਬਰ ਉੱਥੇ ਹੀ ਨਹੀਂ ਮੁੱਕਦੀ, ਇਹ ਖਬਰ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਅੱਜ ਮੌਸਮ ਕਾਫੀ ਖਰਾਬ ਰਿਹਾ। ਜਿਹੜਾ ਨਹਿਰਾਂ ਦਾ ਪਾਣੀ ਹੈ ਜੀ, ਨਹਿਰਾਂ ਦਾ ਪਾਣੀ ਕਾਫੀ ਜ਼ਿਆਦਾ ਓਵਰਫਲੋ ਹੋ ਚੁੱਕੀਆਂ ਨਹਿਰਾਂ। ਇਹ ਜਿਹੜਾ ਇਲਾਕਾ ਲੱਗਦਾ ਹੈ ਜੀ ਪਾਰਮਾ, ਇਸ ਇਲਾਕੇ ਦੇ ਵਿੱਚ ਪਿਆਚਨ ਤਿੰਨੋਂ ਦੇ ਵਿੱਚ ਜਿਹੜੀ ਨਹਿਰ ਹੈ ਇਹ ਓਵਰਫਲੋ ਹੋ ਚੁੱਕੀ ਹੈ, ਅਤੇ ਜਿਹੜਾ ਪੁੱਲ ਬਣਿਆ ਹੋਇਆ ਸੀਗਾ ਪੁੱਲ ਅੱਜ ਡਿੱਗ ਪਿਆ, ਜਿਸ ਦੇ ਚੱਲਦਿਆਂ ਇੱਕ ਬੰਦਾ ਗਵਾਚ ਗਿਆ ਹੈ ਅਤੇ ਉਹ ਬੰਦਾ ਨਹੀਂ ਲੱਭ ਰਿਹਾ ਕਿੱਥੇ ਗਿਆ। ਤੁਸਕਾਨਾ ਦੇ ਵਿੱਚ ਵੀ ਅੱਜ ਹਾਲਾਤ ਕਾਫੀ ਜ਼ਿਆਦਾ ਖਰਾਬ ਹੋਏ ਆ, ਅਤੇ ਸਕੂਲ ਬੰਦ ਕਰ ਦਿੱਤੇ ਗਏ ਆ ਵਿੱਚ ਦਿਨ ਦੇ ਵਿੱਚ ਹੀ। ਨਾਲ ਦੀ ਨਾਲ ਜਿਹੜੀਆਂ ਸੜਕਾਂ ਆ, ਹਾਈਵੇਜ਼ ਆ ਅਤੇ ਹੋਰ ਕਈ ਇਲਾਕੇ ਆ, ਉਹਨਾਂ ਵਿੱਚ ਅੱਜ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਆ। ਸੋ ਇਹੀ ਕਲਾਈਮੇਟ ਚੇਂਜ ਆ, ਜਦੋਂ ਮੀਂਹ ਪੈਂਦਾ ਆ ਤਾਂ ਇੰਨਾ ਜ਼ਿਆਦਾ ਪੈਂਦਾ ਵੀ ਸਾਂਭਿਆ ਨਹੀਂ ਜਾਂਦਾ ਪਾਣੀ, ਅਤੇ ਜਿਸ ਵਕਤ ਸੋਕਾ ਪੈਂਦਾ ਆ ਅਤੇ ਸੋਕਾ ਵੀ ਇੰਨਾ ਜ਼ਿਆਦਾ ਪੈਂਦਾ ਆ, ਸਾਰਾ ਕੁਝ ਸੁੱਕ ਜਾਂਦਾ। ਅਤੇ ਕੁਝ ਐਕਸਪਰਟਸ ਦਾ ਕਹਿਣਾ ਸੀਗਾ ਵੀ ਐਤਕੀ ਬਰਫ਼ਬਾਰੀ ਵੀ ਇਟਲੀ ਵਿੱਚ ਚੰਗੀ ਹੋਣ ਦੀ ਸੰਭਾਵਨਾ ਬਣੀ ਹੋਈ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਬਰਫ਼ਬਾਰੀ ਬਹੁਤ ਘੱਟ ਹੋਈ ਹੈ, ਅਤੇ ਕਲਾਈਮੇਟ ਚੇਂਜ ਹੋਣ ਦੇ ਨਾਲ ਨਾਲ ਇਹ ਵੀ ਸੰਭਾਵਨਾ ਹੈ ਵੀ ਐਤਕੀ ਬਹੁਤ ਜ਼ਿਆਦਾ ਬਰਫ਼ਬਾਰੀ ਵੀ ਹੋ ਜਾਵੇ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈ ਕਿ ਮਿਲਾਨ ਤੋਂ, ਮਿਲਾਨ ਦੇ ਵਿੱਚ ਜਿਹੜਾ ਏਰੀਆ ਸੀ ਹੈ ਇਸ ਦੇ ਪੈਸੇ ਵਧਾ ਦਿੱਤੇ ਗਏ ਆ ਜੀ। ਹੁਣ ਤੁਸੀਂ ਜੇਕਰ ਏਰੀਆ ਸੀ ਦੇ ਵਿੱਚ ਐਂਟਰੀ ਲੈਣੀ ਹੈ ਆਪਣੀ ਕਾਰ ਦੇ ਨਾਲ, ਤਾਂ ਤੁਹਾਨੂੰ ਟਿਕਟ 7.5 ਯੂਰੋ ਦੀ ਪੈਣੀ ਆ, ਅਤੇ ਇਹ ਜਿਹੜਾ ZTL ਜ਼ੋਨ ਐਕਟਿਵ ਹੁੰਦਾ ਆ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਸਵੇਰ ਨੂੰ 7:30 ਵਜੇ ਤੋਂ ਲੈ ਕੇ ਸ਼ਾਮ ਦੇ 7:30 ਵਜੇ ਤੱਕ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਹੈ ਦਾਵਿਦ ਹੁਣਾਂ ਦੇ ਵੱਲੋਂ, CGIL ਜਿਹੜੇ ਆ ਇਹਨਾਂ ਦੇ ਜਿਹੜੇ ਹੈੱਡ ਆ ਉਹਨਾਂ ਵੱਲੋਂ। ਇਹਨਾਂ ਦਾ ਕਹਿਣਾ ਹੈ ਜੀ ਵੀ ਜਿਹੜੀ ਨਵੀਂ ਗੌਰਮੈਂਟ ਆਈ ਹੈ ਗੌਰਮੈਂਟ ਇਟਲੀ ਦੀ ਮੇਲੋਨੀ, ਇਹਨਾਂ ਵੱਲੋਂ ਜਿੰਨੇ ਵੀ ਪਬਲਿਕ ਲੋਕ ਹੈਗੇ ਜਿਹੜੇ ਕੰਮ ਕਰਦੇ ਉਹਨਾਂ ਦੀ ਸੈਲਰੀ ਕੱਟ ਦਿੱਤੀ, ਇਹਨਾਂ ਨੇ ਸੈਲਰੀ ਘਟਾ ਦਿੱਤੀ ਆ। ਸੋ ਇਹ CGIL ਵਾਲੇ, ਇਹਨਾਂ ਨੂੰ ਪਤਾ ਹੁੰਦਾ ਵੀ ਸੈਲਰੀ ਕਿਸ ਤਰੀਕੇ ਦੇ ਨਾਲ ਘਟੀ ਹੈ। ਸੋ ਇਹਨਾਂ ਦੀ ਜੇਕਰ ਅਪਡੇਟ ਆਈ ਹੈ ਤਾਂ ਸੈਲਰੀ ਉੱਤੇ ਕੋਈ ਨਾ ਕੋਈ ਛੇੜਛਾੜ ਗੌਰਮੈਂਟ ਨੇ ਕਰ ਦਿੱਤੀ ਆ, ਜਿਸ ਦੇ ਚੱਲਦਿਆਂ ਇਹ ਕਹਿ ਰਹੇ ਆ ਵੀ ਬਹੁਤ ਲੋਕਾਂ ਦੀ ਇਟਲੀ ਵਿੱਚ ਸੈਲਰੀ ਘੱਟ ਗਈ ਆ। ਅਤੇ ਇਹਨਾਂ ਦਾ ਇਹ ਵੀ ਕਹਿਣਾ ਜੀ ਵੀ ਜਿਹੜਾ ਅਗਲਾ ਸਰਕਾਰ ਲੈ ਕੇ ਆ ਰਹੀ ਆ ਬਜਟ ਮਨੋਵਰਾ ਲੈ ਕੇ ਆ ਰਹੀ ਆ, ਇਹਨੇ ਇਟਲੀ ਦੀ ਸਿਚੁਏਸ਼ਨ ਠੀਕ ਨਹੀਂ ਕਰਨੀ ਹੈਗੀ, ਕਿਉਂਕਿ ਇਹ ਬਜਟ ਬਹੁਤ ਥੋੜ੍ਹੇ ਪੈਸਿਆਂ ਦਾ ਬਜਟ ਆ ਇਹ, ਅਤੇ ਇਹਦੇ ਵਿੱਚ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ ਹੈ ਕਿਸੇ ਵੀ ਫੀਲਡ ਦੇ ਉੱਤੇ। ਹੁਣ ਜਿਹੜਾ ਅਗਲੀ ਸਰਕਾਰ ਲੈ ਕੇ ਆ ਰਹੀ ਆ ਬਜਟ, ਇਹਦੇ ਵਿੱਚ ਤਕਰੀਬਨ 7 ਤੋਂ 8 ਹਜ਼ਾਰ ਕਰੋੜ ਯੂਰੋ ਦਾ ਇਹ ਜਿਹੜਾ ਬਜਟ ਆ ਇਹਦਾ ਇੱਕ ਹਿੱਸਾ 7-8 ਹਜ਼ਾਰ ਕਰੋੜ ਜਿਹੜੇ ਕੰਤਰਾਤੀ ਹੁੰਦੇ ਆ ਕੰਟਰੈਕਟ ਹੁੰਦੇ ਉਹਨਾਂ ਉੱਤੇ ਸਰਕਾਰ ਨੇ ਲਾਉਣਾ ਪਬਲਿਕ ਕੰਟਰੈਕਟ ਜਿਹੜੇ ਆ। ਪਰ ਇਹਨਾਂ ਦਾ ਕਹਿਣਾ ਹੈ ਵੀ ਇਹ ਜਿਹੜੀ ਇਨਫਲਾਸਟੇਸ਼ਨ ਰੇਟ ਇਹਨਾਂ ਜ਼ਿਆਦਾ ਵਧਿਆ ਹੋਇਆ ਆ, ਇਨਫਲਾਸਟੇਸ਼ਨ ਦਾ ਇਹ ਅੱਧ ਵੀ ਨਹੀਂ ਆਉਣਾ ਹੈਗਾ ਜਿੰਨਾ ਇਹ ਪੈਸਾ ਇਹਨਾਂ ਨੇ ਕੱਢਿਆ ਇਹਦੇ ਵਿੱਚ, ਮਹਿੰਗਾਈ ਨਹੀਂ ਘਟਣੀ। ਅਤੇ ਇਹਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਉਹਨਾਂ ਲੋਕਾਂ ਦੇ ਉੱਤੇ ਪੈਣਾ ਜਿਹੜੇ ਕਿ ਪਬਲਿਕ ਸੈਕਟਰ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਦੇ ਉੱਤੇ ਬਹੁਤ ਵੱਡੇ ਲੈਵਲ 'ਤੇ ਅਸਰ ਪੈਣ ਵਾਲਾ ਹੈ ਅਗਲੇ ਸਾਲ ਤੋਂ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆਪਣੀ ਆ ਰਹੀ ਹੈਗੀ ਆ ਇਟਲੀ ਵਿੱਚ ਇੱਕ ਹੋਰ ਭੂਚਾਲ ਦਾ ਝਟਕਾ ਲੱਗਾ ਆ ਜੀ। ਰੇਜੋ ਮੀਲੀਆ ਅਤੇ ਮੋਦੇਨਾ ਇਲਾਕੇ ਦੇ ਵਿੱਚ ਇਹ ਝਟਕਾ ਲੱਗਾ ਆ, ਅਤੇ ਇਹ ਝਟਕਾ 3.4 ਮੈਗਨੀਟਿਊਡ ਦਾ ਵੱਡਾ ਝਟਕਾ ਲੱਗਾ ਪਹਿਲਾਂ, ਉਸ ਦੇ ਨਾਲ ਨਾਲ ਹੋਰ ਝਟਕੇ ਲੱਗੇ ਆ, ਛੋਟੇ ਲੱਗੇ ਆ। ਫਿਲਹਾਲ ਬਚਾਅ ਹੋ ਗਿਆ ਜੀ, ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਇਹਦੇ ਵਿੱਚ ਨਹੀਂ ਹੋਇਆ ਹੈਗਾ, ਅਤੇ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਝਟਕੇ ਲੱਗ ਰਹੇ ਆ, ਅਤੇ ਪਿਛਲੇ ਕਈ ਦਿਨਾਂ ਤੋਂ ਪਹਿਲਾਂ ਵੀ ਭੂਚਾਲ ਦੇ ਝਟਕੇ ਲੱਗੇ ਆ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ ਇੱਕ 60 ਸਾਲ ਦੇ ਆਦਮੀ, ਔਰਤ ਜਿਨ੍ਹਾਂ ਦੀ ਪ੍ਰੋਵਿੰਚਾ ਦੀ ਅਲੇਸਾਂਦਰੀਆ ਦੇ ਵਿੱਚ ਰਹਿਣ ਵਾਲੇ ਸੀਗੇ, ਅਤੇ ਪਿਛਲੇ 30 ਸਾਲ ਤੋਂ ਜੀ ਇਹਨਾਂ ਨੇ ਆਪਣਾ ਲਾਇਸੈਂਸ ਰੀਨਿਊ ਨਹੀਂ ਕਰਾਇਆ। ਇਹ ਉਸ ਵੇਲੇ ਘਰੋਂ ਨਿਕਲ ਸੀ ਜਿਸ ਟਾਈਮ ਰਸ਼ ਘੱਟ ਹੁੰਦਾ ਸੀਗਾ, ਅਤੇ ਪਿਛਲੇ 30 ਸਾਲ ਤੋਂ ਲਗਾਤਾਰ ਇਹ ਗੱਡੀ ਚਲਾ ਰਹੇ ਆ ਬਿਨਾਂ ਆਪਣੇ ਲਾਇਸੈਂਸ ਰੀਨਿਊ ਕਰਾਉਣ ਤੋਂ। ਪਰ ਅੱਜ ਅਚਾਨਕ ਇਹ ਪੁਲਿਸ ਦੇ ਵੱਲੋਂ ਫੜੇ ਗਏ। ਪਹਿਲਾਂ ਤਾਂ ਇਹਨਾਂ ਨੇ ਪੁਲਿਸ ਦੇ ਉੱਤੇ ਉਹਨਾਂ ਨੂੰ ਕਹਿਣ ਲੱਗ ਗਏ ਜੀ ਅਸੀਂ ਆਪਣੇ ਡਾਕੂਮੈਂਟ ਘਰੇ ਭੁੱਲ ਗਏ ਹਾਂ, ਪਰ ਫਿਰ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਵੀ ਮੈਂ ਡਾਕੂਮੈਂਟ ਨਹੀਂ ਭੁੱਲੀ, ਮੇਰਾ ਰੀਨਿਊ ਨਹੀਂ ਹੋਇਆ ਪਤੇਨ 'ਤੇ ਪਿਛਲੇ 30 ਸਾਲ ਤੋਂ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਤਕੜੇ ਲੈਵਲ 'ਤੇ ਜੁਰਮਾਨਾ ਕੀਤਾ ਗਿਆ ਅੱਜ ਇਹਨਾਂ ਨੂੰ। ਇਸ ਤੋਂ ਬਾਅਦ ਜੀ ਜਿਹੜੀ ਲੜਕੀ ਸੀ, ਇੱਕ ਕਾਫੀ ਸਮੇਂ ਪਹਿਲਾਂ ਇਹਦੀ ਅਪਡੇਟ ਆਈ ਸੀ, ਅਰਮਿਤਾ ਜੇਰਾਬੰਦ ਇਸ ਲੜਕੀ ਦਾ ਨਾਮ ਸੀ, ਇਰਾਨ ਦੀ ਰਹਿਣ ਵਾਲੀ ਸੀ ਜਿਹੜੀ ਕਿ 16 ਸਾਲ ਦੀ ਇਸ ਦੀ ਉਮਰ ਸੀ, ਅਤੇ ਬਿਨਾਂ ਹਿਜਾਬ ਤੋਂ ਆਪਣੇ ਘਰ ਬਾਹਰ ਨਿਕਲ ਗਈ ਸੀ ਜਿਸ ਟਾਈਮ ਫਿਰ ਇਹ ਨਿਕਲੀ ਹੈ। ਉਸ ਟਾਈਮ ਉੱਥੇ ਦੀ ਜਿਹੜੀ ਪੁਲਿਸ ਵੱਲੋਂ ਇਹਨਾਂ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਸੀ, ਅਤੇ ਇੰਨੀ ਜ਼ਿਆਦਾ ਕੁੱਟਮਾਰ ਹੋਈ ਸੀ ਇਸ ਦੀ ਲੜਕੀ ਦੇ ਨਾਲ ਵੀ ਇਸ ਦਿਨ ਕੋਮਾ ਦੇ ਵਿੱਚ ਚਲੀ ਗਈ ਸੀ, ਅਤੇ ਅੱਜ ਇਹਨਾਂ ਦੀ ਜਾਨ ਚਲੀ ਗਈ ਹੈ, ਅਪਡੇਟ ਆਈ ਹੈ ਕੱਲ ਇਹਨਾਂ ਦੀ ਜਿਹੜੀ ਹੈ ਜਾਨ ਗਈ ਆ। ਇਸ ਤੋਂ ਬਾਅਦ ਜੀ ਅੱਜ ਇੱਕ ਹੋਰ ਵੱਡੀ ਘਟਨਾ ਵਾਪਰੀ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਅੱਜ ਇੱਕ ਟ੍ਰੇਨਾਂ ਦੇ ਨਾਲ ਇੱਕ ਹੋਰ ਵੱਡਾ ਹਾਦਸਾ ਹੋ ਚੁੱਕਾ ਆ। ਇਹ ਹਾਦਸਾ ਆਂਧਰਾ ਪ੍ਰਦੇਸ਼ ਦੇ ਵਿੱਚ ਹੋਇਆ ਆ, ਅਤੇ 2 ਟ੍ਰੇਨਾਂ ਆਹਮੋ ਸਾਹਮਣੇ ਟਕਰਾ ਗਈਆਂ ਇਸ ਲਾਈਨ ਦੇ ਵਿੱਚ। ਇਸ ਤੋਂ ਪਹਿਲਾਂ ਜੂਨ ਦੇ ਵਿੱਚ ਇੱਕ ਹਾਦਸਾ ਹੋਇਆ ਸੀ ਇੰਡੀਆ ਦੇ ਵਿੱਚ, ਜਿਸ ਦੇ ਚੱਲਦਿਆਂ 275 ਲੋਕਾਂ ਦੀ ਜਾਨ ਚਲੀ ਗਈ ਸੀ, 1000 ਤੋਂ ਵੱਧ ਬੰਦਾ
ਉਸ ਟਾਈਮ ਜ਼ਖਮੀ ਹੋਇਆ ਸੀਗਾ, ਵੱਡਾ ਹਾਦਸਾ ਉਸ ਵਕਤ ਹੋਇਆ ਸੀਗਾ। ਅਤੇ ਅੱਜ ਫਿਰ ਇੱਕ ਹਾਦਸਾ ਹੋਇਆ ਆ, ਇਸ ਦੇ ਵਿੱਚ ਹੁਣ ਤੱਕ ਦੱਸਿਆ ਜਾ ਰਿਹਾ ਜੀ 13 ਲੋਕਾਂ ਦੀ ਜਾਨ ਚਲੀ ਗਈ ਹੈ ਅਤੇ 40 ਲੋਕ ਇਸ ਵਕਤ ਕਾਫੀ ਜ਼ਿਆਦਾ ਜ਼ਖਮੀ ਹੋ ਚੁੱਕੇ ਆ। ਅਤੇ ਇਹ 2 ਪੈਸੰਜਰ ਟ੍ਰੇਨ ਸੀਗੀਆਂ ਜਿਹੜੀਆਂ ਕਿ ਰਾਤ ਨੂੰ ਆਹਮੋ ਸਾਹਮਣੇ ਟਕਰਾਈਆਂ ਇੱਕ ਦੂਜੇ ਦੇ ਵਿੱਚ। ਇਸ ਤੋਂ ਬਾਅਦ ਜੀ ਬ੍ਰਾਜ਼ੀਲ ਦੇ ਵਿੱਚ ਵੀ ਅੱਜ ਇੱਕ ਘਟਨਾ ਵਾਪਰੀ ਆ, ਇੱਕ ਜਹਾਜ਼ ਡਿੱਗਿਆ ਆ, ਜਹਾਜ਼ ਡਿੱਗ ਕੇ ਦੇ ਨਾਲ ਹੀ ਇਸ ਦੇ ਵਿੱਚ ਅੱਗ ਲੱਗ ਗਈ ਅਤੇ 12 ਲੋਕਾਂ ਦੀ ਸਵਾਰ ਸੀ ਇਸ ਦੇ ਵਿੱਚ ਅਤੇ 12 ਲੋਕਾਂ ਦੀ ਜਾਨ ਚਲੀ ਗਈ ਅੱਗ ਲੱਗਣ ਦੇ ਕਾਰਨ। ਬਾਕੀ ਇਹ ਹੈਗੀਆਂ ਜੀ ਆਪਣੀਆਂ ਅੱਜ ਦੀਆਂ ਕੁਝ ਨਵੀਆਂ ਤਾਜ਼ੀਆਂ ਅਪਡੇਟਸ, ਅਤੇ ਮਿਲਦੇ ਹਾਂ ਹੁਣ ਕੱਲ੍ਹ ਦੀਆਂ ਖਬਰਾਂ ਦੇ ਨਾਲ। ਤੁਸੀਂ ਆਪਣੇ ਕੀਮਤੀ ਸਮਾਂ ਕੱਢਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਦੇ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮਿਲਦੇ ਹਾਂ ਜੀ ਕੱਲ੍ਹ ਦੀਆਂ ਅਪਡੇਟ ਦੇ ਨਾਲ, ਤਦ ਤੱਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।